ਮੈਂ ਕਿਉਂ ਰੋਇਆ ਵਿਹੜੇ ਦੇ ਵਿੱਚ ਜਵਾਨ ਜਹਾਨ ਦੀ ਵਿਯੋਗ ਲਿਸੀ ਲਾਸ਼ ਵੇਖ ਕੇ ਮੈਂ ਕਿਉਂ ਰੋਇਆ ਵਿਹੜੇ ਦੇ ਵਿੱਚ ਜਵਾਨ ਜਹਾਨ ਦੀ ਵਿਯੋਗ ਲਿਸੀ ਲਾਸ਼ ਵੇਖ ਕੇ ਮੈਂ ਕਿਉਂ ਰੋਇਆ ਮੈਂ ਕਿਉਂ ਰੋਇਆ ਮਾਂ ਪਈ ਲਾਭ ਹੈ ਕਰਦੀ ਸਿਖਰ ਦੁਪਹਿਰੇ ਕਾਲੇ ਸੁਣਿਆ ਉਸਦੀ ਭੁੱਖ ਦਾ ਮੱਧਦਾ ਸੂਰਜ ਸਦਾ ਸਦਾ ਲਈ ਨਿਗਲ ਲਿਆ ਹੈ ਮਾਂ ਦਾ ਰੁਦਨ ਤਸਾਂ ਚ ਹੈ ਤੋਂ ਗੁਲਾਬ ਹੈ ਕਰਦੀ ਨਵੀਂ ਨਵੇਲੀ ਉਸਦੀ ਬੰਨੀ ਗੁਲਾਬ ਹੈ ਕਰਦੀ ਨਵੀਂ ਨਵੇਲੀ ਉਸਦੀ ਬੰਨੀ ਜ਼ਿਬਾ ਨੇ ਹੋਏ ਸੁੰਦਲੀ ਸੁਪਨੇ ਜ਼ਿਬਾ ਨੇ ਹੋਏ ਸੁੰਦਲੀ ਸੁਪਨੇ ਰੱਤਾ ਚੂੜਾ ਪਾਣੀ ਜਿਸਦੇ ਇੱਕ ਵੀ ਰੁੱਤ ਹੰਢਾ ਨਾ ਸਕਿਆ ਸਮਝ ਹੈ ਆਉਂਦਾ ਉਸਦਾ ਰੋ ਪਰ ਮੈਨੂੰ ਇਹ ਸਮਝ ਨਾ ਆਵੇ ਮੈਂ ਕਿਉਂ ਜ਼ਾਰੋ ਜ਼ਾਰ ਨਾ ਰੋਇਆ ਅੱਖਾਂ ਇੰਝ ਤਾਂ ਨਦੀਆਂ ਬਣ ਕੇ ਆਪ ਮਾਰੇ ਵਗਦੀਆਂ ਨਹੀਂ ਹਨ ਹਾਂ ਹੌਲੀ ਹੌਲੀ ਸਮਝ ਪਈ ਆਵੇ ਜੋ ਹੁਣ ਰੋਂਦਾ ਜੋ ਹੁਣ ਰੋਂਦਾ ਉਹ ਛਿੰਦਾ ਹੈ ਜੋ ਹੁਣ ਰੋਂਦਾ ਉਹ ਛਿੰਦਾ ਹੈ ਉਦੋਂ ਨਹੀਂ ਸੀ ਜਿਹੜਾ ਰੋਇਆ ਉਸਦਾ ਵੀਰਾ ਪਾਪ ਸਖਾ ਜੋ ਵਰਿਆ ਪਹਿਲਾਂ ਜੀਤ ਉਸਦਾ ਅਗਦੀ ਉੱਤੇ ਸੀ ਜਦੋਂ ਧਰਤੀ ਦਾ ਸੀ ਸੀਨਾ ਫਟਿਆ ਆਸਮਾਨ ਸੀ ਹੁਕਮੀ ਹੋਇਆ ਸ਼ਾਇਦ ਉਦੋਂ ਪਤਾ ਨਹੀਂ ਸੀ ਸ਼ਾਇਦ ਉਦੋਂ ਪਤਾ ਨਹੀਂ ਸੀ ਮੌਤ ਦਾ ਤਾਂਡਵ ਇੰਝ ਦਾ ਹੁੰਦਾ ਸ਼ਾਇਦ ਉਦੋਂ ਪਤਾ ਨਹੀਂ ਸੀ ਮੌਤ ਦਾ ਤਾਂਡਵ ਇੰਝ ਦਾ ਹੁੰਦਾ ਜਿੱਥੇ ਨੱਚਦਾ ਪੀੜ੍ਹੀਆਂ ਤਾਈਂ ਜਾਏ ਪਛਤਾ ਬਿਸਰਦੇ ਦੀ ਦੱਸ ਨਾ ਪੈਂਦੀ ਸਦੀਆਂ ਤੀਕਰ ਸੋਣਾ ਬਿੰਨੇ ਘੋਟੇ ਸਿੰਦੇ ਬੁੱਲ ਮੀਚ ਕੇ ਸੰਗੋਂ ਹੇਠਾਂ ਆਪਣੀ ਰੱਥ ਨਿਭਾਉਣੀ ਪੈਂਦੀ ਲਹੂ ਮਿਜ ਦੀ ਬੱਤੀ ਵੱਧਦੀ ਤਨ ਤੰਦੂਰ ਤੇ ਰੂਹ ਦਾ ਬਲਣ ਮਨ ਦਾ ਤਲਾ ਪਾਉਣਾ ਪੈਂਦਾ ਲੱਖ ਵੈਦਰ ਨੇ ਡੁੱਬਣਾ ਪੈਂਦਾ ਡੁੱਬਣਾ ਪੈਂਦਾ ਧਰਨਾ ਪੈਂਦਾ ਮਕਤੂਲ ਵੀ ਆਪੇ ਆਪੇ ਮਕਤਲ ਆਪੇ ਕਾਤਲ ਬਣਦਾ ਮਕਤੂਲ ਵੀ ਆਪੇ ਆਪੇ ਮਕਤਲ ਆਪੇ ਕਾਤਲ ਬਣਨਾ ਪੈਂਦਾ ਆਪਣੀ ਰਾਹ ਚੋਂ ਆਪਣਾ ਸੂਰਜ ਕੁਕਮ ਸਵਾਨ ਮੰਗਵਾਉਣਾ ਪੈਂਦਾ ਪਤਾ ਨਹੀਂ ਸੀ ਉਸ ਛਿੰਦੇ ਪਤਾ ਨਹੀਂ ਸੀ ਉਸ ਛਿੰਦੇ ਨੂੰ ਤਾਹੀਓ ਤਾਂ ਉਹ ਉਦੋਂ ਨਾ ਹੋਇਆ ਤਾਹੀਆਂ ਤਾਂ ਉਹ ਉਦੋਂ ਨਾ ਹੋਇਆ ਹੁਣ ਪਤਾ ਹੈ ਹੁਣ ਪਤਾ ਹੈ ਤਾਂ ਹੁਣ ਹੋਇਆ ਕਾਸ਼ ਕਾਸ਼ ਜੀਤ ਕੋਈ ਕਿਸੇ ਵੀ ਛਿੰਦ ਤੋਂ ਅੰਨੇ ਬੰਨ ਦੇ ਕਿਸੇ ਮੋੜ ਤੇ ਕਦੇ ਨਾ ਵਿਛੜੇ ਅੱਪੜ ਵਾਏ ਧੰਨਵਾਦ।